अस्सलाम वालेकुम। आज आप CSS ते PMS का एक इंतहाई इंपोर्टेंट टॉपिक डिस्कस करांगे, जिहदा नाम है मुआज नौशा गंजबख्श। इनू सैयद शरीफ अहमद शराफत ने मुरतब किया ते CSS 2016-17 ते 21 विच पुछया गया है। यानी एक इंपोर्टेंट टॉपिक है ते ये हमेशा 10 नंबर दे दे आन दे चांस बहुत ज्यादा हुंदे ने। इनू सैयद शरीफ अहमद शराफत ने 1968 विच मुरतब किया 1968 ਵਿੱਚ ਮੁਰਤਬ ਕੀਤਾ, ਯਾਨੀ ਪਾਕਿਸਤਾਨ ਤੇ ਇੰਡੀਆ ਦੀ ਜੰਗ ਲੱਗਣ ਤੋਂ 3 ਵਰੇ ਬਾਅਦ। ਤੇ ਇਹਦੇ ਕੁੱਲ 55 ਸਫਾਤ ਨੇ, ਇਹਦੇ ਕੁੱਲ 55 ਸਫਾਤ ਨੇ। ਤੇ ਇਹਦੇ ਅੰਦਰ ਜਿਹੜੇ ਨੋਸ਼ਾ ਗੰਜਬਖਸ਼ ਨੇ ਉਹਨਾਂ ਦੇ ਵਾਅਦ ਡਿਸਕਸ ਕੀਤੇ ਹੋਏ ਨੇ, ਉਹਨਾਂ ਦੇ ਵਾਅਦ। ਤਾਂ ਵਾਅਦ ਦਾ ਮਤਲਬ ਕੀ ਹੁੰਦਾ ਹੈ? ਚੰਗੀ ਗੱਲ ਦੱਸਣਾ, ਚੰਗੀ ਮਤ ਦੇਣਾ, ਚੰਗੀ ਮਤ ਦੇਣਾ या इसलाह करना या इखलाकी ते रूहानी गल्ला सिखाना। इखलाकी ते रूहानी गल्ला सिखाना इहदा मतलब हुंदा है वाज। ते नाले बरसगीर दे मुसलमाना ने जे सरा इस्लाम दी शमा रोशन कीती है, उंदे विचो एक मुआज नौशा गंजबख्श भी सन। इस्लाम दी शमा रोशन कीती है उन्हां विचों एक मुआज नौशा गंजबख्श भी सन। आप दा पूरा नाम जिहड़ा सी वह हाजी मुहम्मद सी। आप दा पूरा नाम हाजी मुहम्मद सी। आप दा जिहड़ा लकब सीगा लकब नौशा सी, लकब नौशा सी। आप दा जिहड़ा खिताब सी वह गंजबख्श सी। आप दा खिताब जिहड़ा गंजबख्श सी। आपने उत्थे कीता की आपने जेड़े गैर मुसलम या जेड़े नो मुसलम यानी नवे नवे मुसलमान हुए सी या जेड़े ओ मुसलम जेड़े के माशरती बुराइयां वेच फस चुके सी उन्हां नू इस्लाम दी तबलीग कीती। ते इस्लाम दी तबलीग करन तो बाद आपने उन्हां नू राहे रास्त ते लियांदा। ए आप दा मकसद सी। इहदे अंदर आपा इना दे ओ तमाम 6 दे 6 वाद डिस्कस करांगे जेड़े सैयद शरीफ अहमद शराफत ने इस किताब विच दर्ज कीते। फिर आपां उन्हां वाज़ां दी कुछ खूबियां भी देखांगे। इस तरह ये ताड़ा टॉपिक जेड़ा है ये 100% क्लीयर हो जाएगा। तुहानू किसे किताब तो किसे नोट्स तो भी पढ़न की जरूरत नहीं होएगी, ना तुहानू किसे किस्म का कोई लैक्चर लेना पऊगा। तुसी बस ये जो मैं लिख रहा वा इनू चंगी तरह बस याद कर लेना है तो या इहदे स्क्रीनशॉट रख लेने हैं ताकि दोबारा जो रिवाइज़ करना है तो ये तो ही रिवाइज़ कर लेना है। किताबा अंदर इंतहाई मुश्किल ते इनू डिस्कस किया गया है, लिहाजा ये मुकम्मल मैं रिसर्च करन तो बाद ये टॉपिक बनाया वा ते ये ताड़े लिए बड़ा ही फायदेमंद होगा। हुण आपां इनू स्टार्ट करते हैं। हुण आपां मुआज नौशा गंजबख्श दे जिहड़े वाज़ आ उन्हां दी अहमियत नू जानांगे। पंजाबी नसर दी तारीख जिहड़ी है वह इन्हां वाज़ां दी वजह तो 17वीं सदी तक अपड़ पई है, क्योंकि इन्हां ने जिहड़ा औरंगजेब दे जमाने विच वफात पाई ते इन्हां नू जिहड़ा काम इन्हां ने जिहड़ा झंडा चुकिया इस्लाम दी तबलीग दा वह जहांगीर ते जिहड़े अकबर दे जमाने विच जिहड़ियां गलत रस्मां मुसलमानां दे विच आ चुकिया सी उन्हां नू खत्म करन दा इन्हां ने झंडा चुकिया। तो इन्होंने मुसलमानों नू ते गैर मुसलमान नू ते नवे नवे मुसलमानों नू इस्लाम की तबलीग की। तो इन्होंने नसरी जबान दे विच तबलीग की। आवाज़ भी नसर जबान दे विच है गया। उदा इन्होंने लोगों नू शेरा दे राही भी इस्लाम की तबलीग की, लेकिन ये आवाज़ क्योंकि नसर जबान विच आ ते इस तों मुराद पंजाबी जिहड़ी हैगी आ अदब उहदी तारीख 17वीं सदी तक अपड़ पैंदी आ। लेकिन पंजाबी शेरा दी तारीख ते 12वीं सदी तक है, क्योंकि बाबा फरीद ने ते इदों ते शेर आखे ने। लेकिन नसर दी तारीख 17वीं सदी तक दे अपने को रिटन सबूत मौजूद ने। होर इन्हां दी जिहड़ी नसरा दी दूसरी खूबी है इन्हां दे जिहड़े वाज़ां दी उह है कि इन्हां ने इस वाज़ां नू अपने तबलीग लई इस्तेमाल कीता। तबलीग दा इन्हां ने इहदे तों काम लिया, ये वाज़ां नू इस्तेमाल करके तबलीग दा काम लिया ते लोकां नू इस्लाम दी सही जिहड़ी पछाण आ उह दिखाई। क्योंकि उस जमाने विच सारे हिंदू मुसलमान ते दूसरियां कौमां कट्ठे रहिंदियां सी
ਤੇ ਸਾਰਿਆਂ ਦੇ ਇੱਕ ਦੂਸਰੇ ਦੇ ਨਾਲ ਰਹਿ ਕੇ ਮਜ਼ਹਬ ਖਲਤ ਮਲਤ ਹੋ ਚੁੱਕੇ ਸੀ, ਜਿਨ੍ਹਾਂ ਨੂੰ ਇਹਨਾਂ ਨੇ ਠੀਕ ਕਰਨ ਦਾ ਫੈਸਲਾ ਕੀਤਾ। ਤੇ ਹੋਰ ਇਹਨਾਂ ਦੇ ਵਾਸ ਦੀ ਇੱਕ ਆਹ ਅਹਿਮੀਅਤ ਹੈ ਕਿ ਇਹਨਾਂ ਨੇ ਇਹਨੂੰ ਇਸਤੇਮਾਲ ਕਰਦੇ ਹੋਏ ਲੋਕਾਂ ਨੂੰ ਇਖਲਾਕੀ ਅਸੂਲ ਵੀ ਸਿਖਾਏ, ਇਖਲਾਕੀ ਅਸੂਲ ਸਿਖਾਏ। ਇਹਨਾਂ ਨੇ ਲੋਕਾਂ ਨੂੰ ਦੱਸਿਆ ਕਿ ਝੂਠ ਗੀਬਤ ਜਿਹੜੀ ਏ, ਝੂਠ ਗੀਬਤ ਚੋਰੀ ਜਿਹੜੀ ਏ, ਇੰਤਹਾਈ ਬੁਰੀ ਏ। ਇਹ ਤੁਹਾਨੂੰ ਵਕਤੀ ਤੌਰ 'ਤੇ ਤਾਂ ਥੋੜ੍ਹਾ ਫਾਇਦਾ ਦੇ ਸਕਦੀ ਏ, ਲੇਕਿਨ ਅੱਗੇ ਲਈ ਤੁਹਾਡੇ ਲਈ ਇਹ ਨੁਕਸਾਨ ਦਾ ਬਾਇਸ ਹੋਊਗੀ, ਕਿਉਂਕਿ ਇੱਕ ਦਿਨ ਹਿਸਾਬ ਹੋਣਾ ਹੈ ਅਤੇ ਚੰਗੇ ਅਮਲਾਂ ਨੂੰ ਜੰਨਤ ਵਿੱਚ ਘੱਲ ਦਿੱਤਾ ਜਾਏਗਾ ਅਤੇ ਜਿਹੜਾ ਬੁਰੇ ਅਮਲ ਕਰਦਾ ਹੈ ਉਹਦੇ ਦਿਲ 'ਤੇ ਇੱਕ ਸਿਆਹ ਨੁਕਤਾ ਲੱਗ ਜਾਂਦਾ ਹੈ ਅਤੇ ਉਹਨੂੰ ਦੋਜ਼ਖ ਵੱਲ ਘੱਲ ਦਿੱਤਾ ਜਾਏਗਾ। ਇਹਨਾਂ ਦੇ ਵਾਸ ਦੀ ਜਿਹੜੀ ਹੋਰ ਖੂਬੀ ਹੈ ਉਹ ਇਹ ਕਿ ਇਹਨਾਂ ਨੇ ਲੋਕਾਂ ਨੂੰ ਇਖਲਾਕੀ ਅਤੇ ਉਹਦੇ ਨਾਲ ਮਜ਼ਹਬੀ ਬੁਰਾਈਆਂ ਜਿਹੜੀਆਂ ਹੈਗੀਆਂ ਵਾ ਉਹਨਾਂ ਤੋਂ ਵੀ ਬਚਾਇਆ, ਉਹਨਾਂ ਤੋਂ ਵੀ ਬਚਾਇਆ। ਯਾਨੀ ਇਹਨਾਂ ਨੇ ਲੋਕਾਂ ਨੂੰ ਸਮਝਾਇਆ ਕਿ ਜ਼ਨਾ ਕਿੱਡਾ ਵੱਡਾ ਗੁਨਾਹ ਹੈ। ਇਹ ਤੁਹਾਨੂੰ ਵਕਤੀ ਤੌਰ 'ਤੇ ਥੋੜ੍ਹੀ ਲੱਜ਼ਤ ਦੇ ਸਕਦਾ ਹੈ, ਲੇਕਿਨ ਤੁਹਾਡੇ ਲਈ ਇਹ ਇੰਤਹਾਈ ਬੁਰਾ ਹੈ। ਇਹਦੀ ਵਜ੍ਹਾ ਤੋਂ ਕੋਈ ਵੀ ਮੁਆਸ਼ਰਾ ਤਬਾਹ ਹੋ ਜਾਂਦਾ ਹੈ, ਲਿਹਾਜ਼ਾ ਇਹ ਇਸਲਾਮ ਦੇ ਅੰਦਰ ਇਹ ਬਿਲਕੁਲ ਹਰਾਮ ਹੈ। ਹੋਰ ਇਹਨਾਂ ਦੇ ਬਾਅਦ ਦੀ ਜਿਹੜੀ ਸਭ ਤੋਂ ਵੱਡੀ ਖੂਬੀ ਹੈ, ਇਹਨਾਂ ਨੇ ਇਹਨਾਂ ਨੂੰ ਇਸਤੇਮਾਲ ਕਰਦੇ ਹੋਏ ਇਸਲਾਮੀ ਸ਼ਰੀਅਤ ਵੀ ਸਿਖਾਈ। ਇਸਲਾਮੀ ਸ਼ਰੀਅਤ ਯਾਨੀ ਇਸਲਾਮ ਦੀਆਂ ਕਿਹੜੀਆਂ ਕਿਹੜੀਆਂ ਹਦੂਦਾਂ ਨੇ, ਅੱਲਾਹ ਤਾਲਾ ਦੀ ਵਾਹਦਾਨੀਅਤ ਸਿਖਾਈ, ਕਿਆਮਤ ਦਾ ਦਰਸ ਦਿੱਤਾ ਫਰਿਸ਼ਤਿਆਂ ਦੇ, ਅਤੇ ਜ਼ਮੀਨ ਪਹਾੜ ਚੰਦ ਸੂਰਜ ਦੇ ਮੁਤਲਕ ਦੱਸਿਆ ਕਿ ਅੱਲਾਹ ਦੀ ਮਖਲੂਕ ਹੈ, ਜੰਨਤ ਦੋਜ਼ਖ ਦਾ ਕੰਸੈਪਟ ਦੱਸਿਆ ਔਰ ਬੁਰੇ ਲੋਕਾਂ ਤੋਂ ਬਚਣ ਦਾ ਕੰਸੈਪਟ ਦੱਸਿਆ ਅਤੇ ਨੇਕ ਲੋਕਾਂ ਦੀ ਸੋਭਤ ਇਖਤਿਆਰ ਕਰਨ ਦਾ ਕੰਸੈਪਟ ਦੱਸਿਆ ਅਤੇ ਇਖਲਾਕੀ ਅਤੇ ਸਮਾਜੀ ਬੁਰਾਈਆਂ ਤੋਂ ਬਚਣ ਦਾ ਕੰਸੈਪਟ ਦੱਸਿਆ ਅਤੇ ਇਹ ਦੱਸਿਆ ਜਿਹੜੇ ਅੱਲਾਹ ਦੇ ਨੇਕ ਬੰਦਿਆਂ ਦੀ ਬੁਰਾਈ ਕਰਦੇ ਆ ਉਹਨਾਂ ਦਾ ਅੰਜਾਮ ਸਾਲਿਆਂ ਦੀ ਕੌਮ ਵਰਗਾ ਹੁੰਦਾ ਹੈ, ਜਿਹਦਾ ਕਿ ਕੁਰਾਨ ਦੇ ਵਿੱਚ ਦਰਸ ਮੌਜੂਦ ਹੈ। ਇਹ ਮੁਆਲ ਨੋਸ਼ਾਗੰਜ ਬਖਸ਼ ਦੇ ਜਿਹੜੇ ਵਾਜ ਆ ਉਹਨਾਂ ਦੀ ਅਹਿਮੀਅਤ ਹੈ। ਹੁਣ ਆਪਾਂ ਡਿਸਕਸ ਕਰਾਂਗੇ ਉਹਨਾਂ ਦੇ 6 ਵਾਜ ਹੈ ਕੀ। ਹੁਣ ਆਪਾਂ ਇੱਕ ਇੱਕ ਕਰਕੇ ਮੁਆਲ ਨੋਸ਼ਾਗੰਜ ਬਖਸ਼ ਦੇ ਵਾਜ਼ਾਂ ਨੂੰ ਸਮਝਾਂਗੇ। ਸਭ ਤੋਂ ਪਹਿਲੇ ਵਾਜ ਨੰਬਰ 1। ਵਾਜ ਨੰਬਰ 1 ਦੇ ਅੰਦਰ ਜਿਹੜੀ ਇਹਨਾਂ ਨੇ ਨਸੀਹਤ ਕੀਤੀ ਹੈ ਉਹ ਇਹ ਕਿ ਅੱਲਾਹ ਤਾਲਾ ਇੱਕ ਹੈ, ਯਾਨੀ ਅੱਲਾਹ ਦੀ ਵਾਹਦਾਨੀਅਤ ਨੂੰ ਦੱਸਿਆ ਅਤੇ ਉਹੀ ਸਭ ਦਾ ਮਾਲਕ ਹੈ, ਨਾ ਉਹਦੀ ਕੋਈ ਔਲਾਦ ਆ ਅਤੇ ਨਾ ਉਹ ਕਿਸੇ ਦੀ ਔਲਾਦ ਆ, ਲਿਹਾਜ਼ਾ ਉਹਦੇ ਸਾਰੇ ਬੰਦੇ ਆ। ਅਤੇ ਨਾਲੇ ਉਹਨੇ ਦੱਸਿਆ ਕਿ ਜਿਹੜੇ ਅੱਲਾਹ ਦੀ ਮਖਲੂਕ ਆ, ਜ਼ਮੀਨ ਚੰਦ ਸੂਰਜ ਇਹ ਸਾਰੇ ਕੀ ਆ, ਅੱਲਾਹ ਦੀ ਮਖਲੂਕ ਆ, ਇਹ ਕੋਈ ਖੁਦ ਖੁਦਾ ਨਹੀਂ ਹੈਗੇ। ਨਾਲ ਪਹਿਲੇ ਵਾਰ ਦੇ ਵਿੱਚ ਦੱਸਿਆ ਕਿ ਜਿਹੜੇ ਫਰਿਸ਼ਤੇ ਆ, ਫਰਿਸ਼ਤੇ ਵੀ ਅੱਲਾਹ ਤਾਲਾ ਦੀ ਹੀ ਮਖਲੂਕ ਆ, ਇਹ ਕੋਈ ਹੋਰ ਮਖਲੂਕ ਨਹੀਂ ਆ, ਨਾ ਇਹ ਇਬਾਦਤ ਦੇ ਲਾਇਕ ਆ। ਅਤੇ ਨਾਲੇ ਜਿਹੜਾ ਹੈਗਾ ਵਾ ਨੇਕ ਅਮਲ ਕਰਨ ਦੀ ਤਰਗੀਬ ਵੀ ਦਿੱਤੀ। ਅਤੇ ਨਾਲੇ ਪਹਿਲੇ ਵਾਜ ਦੇ ਅੰਦਰ ਇਹਨਾਂ ਨੇ ਫਰੋਨ ਅਤੇ ਮੂਸਾ ਦੇ ਵਾਕਿਆਂ ਨੂੰ ਵੀ ਬਿਆਨ ਕੀਤਾ ਮਸਾਲਾ ਦੇ ਨਾਲ ਕਿ ਕਿਸ ਤਰ੍ਹਾਂ ਇੱਕ ਹੀ ਦਰਿਆ ਤੋਂ ਕਿੱਦਾਂ ਫਰੋਨ ਨਹੀਂ ਲੰਘ ਸਕਿਆ ਅਤੇ ਮੂਸਾ ਲੰਘ ਗਿਆ। ਇਹ ਸਭ ਅੱਲਾਹ ਦੀ ਹਿਕਮਤ ਅਮਲੀ ਹੈ, ਲਿਹਾਜ਼ਾ ਤੁਸੀਂ ਖੁਦ ਨੂੰ ਅੱਲਾਹ ਦੇ ਸਪੁਰਦ ਕਰ ਦਿਉ। ਇਹਨਾਂ ਦੇ ਦੂਸਰੇ ਵਾਜ ਦੀ ਜਿਹੜੀਆਂ ਖੂਬੀਆਂ ਨੇ, ਜਿਹਨਾਂ ਨੇ ਉੱਥੇ ਦੇ ਨਵੇਂ ਨਵੇਂ ਮੁਸਲਮਾਨਾਂ ਨੂੰ ਆਪਣੀ ਤਰਫ ਰਾਗਬ ਕਰਨ 'ਚ ਕਾਫੀ ਮਦਦ ਕੀਤੀ, ਕਿਉਂਕਿ ਇਹ ਫਜਰ ਤੋਂ ਬਾਅਦ ਆਪਣੀ ਆਵਾਜ਼ ਦਿੰਦੇ ਸੀਗੇ, ਉਹਦੀ ਇਹ ਖੂਬੀ ਹੈ। ਇਹਨਾਂ ਨੇ ਦੱਸਿਆ ਕਿ ਅਗਰ ਤੁਸੀਂ ਗੁਨਾਹ ਕਰੋਗੇ ਨਾ, ਗੁਨਾਹ ਕਰੋਗੇ ਤੁਹਾਡੇ ਦਿਲ 'ਤੇ ਇੱਕ ਸਿਆਹ ਧੱਬਾ ਲੱਗ ਜੂਗਾ ਜਿਹੜਾ ਕਿ ਵੱਡਾ ਹੁੰਦਾ ਰਹੂਗਾ ਅਤੇ ਤੁਸੀਂ ਫਿਰ ਪੱਕੇ ਪੱਕੇ ਗੁਨਾਹਗਾਰ ਇੱਕ ਦਿਨ ਬਣ ਜਾਓਗੇ। ਅਤੇ ਨਾਲੇ ਨੇਕ ਅਮਲ ਜਿਹੜਾ ਕਰਦਾ ਨਾ, ਨੇਕ ਅਮਲ ਉਹਨੂੰ ਉਹਦਾ ਅਜਰ ਜ਼ਰੂਰ ਮਿਲਦਾ ਵਾ, ਅਤੇ ਉਹਦਾ ਅਜਰ ਦੁਨੀਆ 'ਤੇ ਵੀ ਆ ਅਤੇ ਆਖਰਤ 'ਚ ਜੰਨਤ ਦੀ ਸੂਰਤ 'ਚ ਆ। ਅਤੇ ਜਿਹੜਾ ਬੁਰੇ ਅਮਲ ਕਰਦਾ ਵਾ ਉਹਨੂੰ ਉਹਦਾ ਵੀ ਉਹਦੀ ਸਜ਼ਾ ਮਿਲਦੀ ਆ, ਉਹ ਦੁਨੀਆ 'ਚ ਵੀ ਮਿਲ ਸਕਦੀ ਆ ਅਤੇ ਆਖਰ ਦੇ ਵਿੱਚ ਉਹ ਦੋਜ਼ਖ ਦੀ ਸੂਰਤ ਦੇ ਅੰਦਰ ਆ। ਅਤੇ ਨਾਲੇ ਇੱਕ ਦਿਨ ਕਿਆਮਤ ਦਾ ਹੈ, ਜੇ ਦਿਨ ਸਾਰੀ ਦੁਨੀਆ ਦੇ ਲੋਕਾਂ ਦਾ ਹਿਸਾਬ ਕਿਤਾਬ ਹੋਣਾ ਹੈ, ਲਿਹਾਜ਼ਾ ਇਹ ਭੁੱਲ ਜਾਓ ਕਿ ਤੁਸੀਂ ਸਿਰਫ ਇੱਥੇ ਐਸ਼ੋ ਇਸ਼ਰਤ ਕਰਨ ਆਏ ਆ। ਅਤੇ ਜਿਹੜਾ ਇਹਨਾਂ ਦਾ ਤੀਸਰਾ ਆਵਾਜ਼ ਆ ਉਹ ਵੀ ਇੰਤਹਾਈ ਅਹਿਮੀਅਤ ਦਾ
हमला। तीसरे वाज दे अंदर ये दसदे ने कि तुसी जेड़े आ पटके हुए लोगों की सोबत इख्तियार ना करो, पटके हुए लोगों की सोबत इख्तियार ना करो, बल्कि तुसी सच्चे लोगों की सोबत इख्तियार करो, सच्चे लोगों की सोबत इख्तियार करो, ते नाले अल्लाह दे रस्ते उत्ते चलो, अल्लाह दे रस्ते उत्ते चलो। ए तीन वाजा दे अंदर दस देने। हुण आपां इहनां दा चौथा पंजवां ते छेवां वाज भी डिस्कस करांगे। हुण आपां इहनां दा वाज नंबर चार नूं डिस्कस करदे हां कि उहदे अंदर इहनां ने की नसीहतां कीतियां सन। इहनां ने वाज नंबर चार दे अंदर उत्थे दे लोकां नूं नसीहत कीती कि अल्लाह वालिआं दी सोहबत इख्तियार करो, अल्लाह वालिआं दी सोहबत इख्तियार करोगे तो तुहाडा दुनिया विच भी फायदा होएगा ते आखरत विच भी, तो तुहाडा नेक अमल करन नाल ध्यान रहेगा। ते अगर तुसी अल्लाह वालिआं दी मुखालफत कीती तो तुहाडा अंजाम उही होएगा जो कि सालिआं दी कौम दा होया सी। सालिआं दी कौम ने जो हज़रत सालिह अलैहिस्सलाम दी ऊंटनी नूं मार दिता ते अल्लाह ने उहनां अल अजाब कल्लिया ते उहनां नूं तबाहो बर्बाद कर दिता। यानी कि अगर कोई अल्लाह वालिआं दी नाफरमानी करेगा ते उहदा मजाक बनाएगा ते अल्लाह ताला उहनां नूं इही अंजाम दिखावनगे। इहनां दा जिहड़ा वाद नंबर पांच है ਉਹ ਵੀ ਇੰਤਹਾਈ ਅਹਿਮੀਅਤ ਦਾ ਹਾਮਲ ਹੈ। ਵਾਦ ਨੰਬਰ ਪੰਜ ਦੇ ਅੰਦਰ ਇਹ ਕਹਿੰਦੇ ਆ ਕਿ ਨਵੇਂ ਨਵੇਂ ਜਿਹੜੇ ਮੁਸਲਮਾਨ ਹੋਏ ਆ ਉਹਨਾਂ ਨੂੰ ਇਹ ਕਹਿੰਦੇ ਆ ਇਸਲਾਮੀ ਅਹਿਕਾਮ ਉੱਤੇ ਈਮਾਨ ਲੈ ਆਓ, ਅਤੇ ਜਿਹੜੇ ਤੁਸੀਂ ਆਪਣੇ ਪੁਰਾਣੇ ਮਜ਼ਬਾਂ ਦੇ ਅੰਦਰ ਤਾਲੀਮਾਤ ਕਰਦੇ ਸੀ ਉਹਨਾਂ ਨੂੰ ਹੁਣ ਛੱਡ ਦਿਓ। ਜਿੱਦਾਂ ਕਿ ਤੁਸੀਂ ਪੁਰਾਣੇ ਮਜ਼ਹਬ ਵਿੱਚ ਕਹਿੰਦੇ ਸੀ ਸੱਚ ਨਾਮ ਕਰਤਾ ਪੁਰਖ, ਇਹਨੂੰ ਤੁਸੀਂ ਛੱਡ ਕੇ ਬਲਕਿ ਹੁਣ ਅਸਲਾਮ ਅਲੈਕੁਮ ਕਿਆ ਕਰੋ ਅਤੇ ਜਦੋਂ ਇੱਕ ਦੂਸਰੇ ਦੇ ਨਾਲ ਮਿਲਿਆ ਕਰੋ। ਯਾਨੀ ਆਪਣੀ ਤੁਸੀਂ ਪੁਰਾਣੀ ਤਾਲੀਮਾਤ ਨੂੰ ਹੁਣ ਛੱਡ ਦਿਓ ਅਤੇ ਇਸਲਾਮ ਦੀ ਤਾਲੀਮਾਤ ਵਿੱਚ ਆ ਜਾਓ। ਵਾਦ ਨੰਬਰ ਛੇ ਦੇ ਅੰਦਰ ਇਹਨਾਂ ਨੇ ਇਹ ਦੱਸਿਆ ਹੈ ਕਿ ਕਿਸ ਤਰ੍ਹਾਂ ਤੁਸੀਂ ਇਖਲਾਕੀ ਅਤੇ ਸਮਾਜੀ ਅਤੇ ਮਾਸ਼ਰਤੀ ਇਹਨਾਂ ਬੁਰਾਈਆਂ ਤੋਂ ਤੁਸੀਂ ਬਚਣਾ ਹੈ। ਯਾਨੀ ਤੁਸੀਂ ਝੂਠ 'ਤੇ, ਗੀਬਤ 'ਤੇ, ਜ਼ਨਾ 'ਤੇ, ਚੋਰੀ 'ਤੇ, ਵਾਅਦਾ ਖਿਲਾਫੀ, ਇਹਨਾਂ ਸਾਰੀਆਂ ਤੁਸੀਂ ਬੁਰਾਈਆਂ ਤੋਂ ਬਚਣਾ ਹੈ। ਇਹਦੇ ਨਾਲ ਤੁਹਾਡਾ ਕਿਰਦਾਰ ਵੀ ਖਰਾਬ ਹੋਏਗਾ ਅਤੇ ਤੁਹਾਡਾ ਇਖਲਾਕ ਵੀ ਖਰਾਬ ਹੋਏਗਾ ਅਤੇ ਮਾਸ਼ਰੇ ਦੇ ਅੰਦਰ ਵੀ ਤੁਹਾਡਾ ਨਾਮ ਖਰਾਬ ਹੋ ਜਾਏਗਾ। ਅਤੇ ਤੁਸੀਂ ਬਸ ਲੋਕਾਂ ਦੇ ਨਾਲ ਅੱਛਾ ਸਲੂਕ ਰੱਖੋ ਅਤੇ ਖੁਦ ਵੀ ਅੱਛੇ ਰਹੋ ਅਤੇ ਦੂਸਰਿਆਂ ਨੂੰ ਵੀ ਅੱਛੇ ਬਣਨ ਦੀ ਤਬਲੀਗ ਕਰੋ। ਆਹ ਵਾ ਇਹਨਾਂ ਚਾਰ ਇਹਨਾਂ ਛੇ ਦੇ ਛੇ ਵਾਦ। ਹੁਣ ਆਪਾਂ ਇਹ ਡਿਸਕਸ ਕਰਾਂਗੇ ਇਹਨਾਂ ਵਾਦਾਂ ਦੀ ਕੀ ਖੂਬੀਆਂ ਨੇ। ਹੁਣ ਆਪਾਂ ਮੁਆਜ਼ ਨੌਸ਼ਾਗੰਜ ਬਖਸ਼ ਦੇ ਜਿਹੜੇ ਛੇ ਦੇ ਛੇ ਵਾਦ ਨੇ ਉਹਨਾਂ ਦੀਆਂ ਖੂਬੀਆਂ ਨੂੰ ਡਿਸਕਸ ਕਰਾਂਗੇ ਅਤੇ ਤੁਸੀਂ ਰੈਫਰੈਂਸ ਲਈ ਛੇ ਦੇ ਛੇ ਜਿਹੜੇ ਵਾਦ ਆ ਉਹਨਾਂ ਨੂੰ ਵੀ ਯਾਦ ਰੱਖਣਾ ਹੈ ਕਿਉਂਕਿ ਤੁਸੀਂ ਉਹਨਾਂ ਨੂੰ ਇਹਦੇ ਅੰਦਰ ਕੋਟ ਕਰਨਾ ਹੁੰਦਾ ਹੈ। ਅਤੇ ਇਹਦੇ ਅੰਦਰ ਜਿਹੜੇ ਵਾਜ਼ ਆ ਉਹਦੀ ਜਿਹੜੀ ਪਹਿਲੀ ਖੂਬੀ ਹੈ ਉਹ ਇਹ ਆ ਇਕਤਸਾਰ। ਇਕਤਸਾਰ ਨੂੰ ਕਹਿੰਦੇ ਆ ਕਿ ਛੋਟਾਪਨ, ਛੋਟਾਪਨ। ਯਾਨੀ ਅਗਰ ਆਪਾਂ ਦੇਖੀਏ ਤਾਂ ਇਹਨਾਂ ਦੇ ਵਾਜ਼ ਜਿਹੜੇ ਹੈਗੇ ਆ ਟੋਟਲ 55 ਸਫ਼ਾ 'ਤੇ ਮੁਸ਼ਤਮਲ ਆ, 55 ਸਫ਼ਾ 'ਤੇ ਮੁਸ਼ਤਮਲ ਆ। ਅਤੇ ਉਹਨਾਂ ਨੇ ਇਸਲਾਮ ਦੇ ਤਕਰੀਬਨ ਕਾਫ਼ੀ ਮੌਜ਼ੂਆਂ ਨੂੰ ਆਪਣੇ ਅੰਦਰ ਸਮਾਇਆ ਹੋਇਆ ਹੈ। ਇਹ ਤੁਸੀਂ ਕਹਿ ਰਹੇ ਸਕਦੇ ਹਾਂ ਕਿ ਸਮੁੰਦਰ ਨੂੰ ਇਹਨਾਂ ਨੇ ਇੱਕ ਛੋਟੇ ਜਿਹੇ ਕੂਜ਼ੇ ਦੇ ਅੰਦਰ ਬੰਦ ਕਰ ਦਿੱਤਾ ਅਤੇ ਨਵੇਂ ਨਵੇਂ ਜਿਹੜੇ ਮੁਸਲਮਾਨ ਆਏ ਸੀ ਉਹਨਾਂ ਨੂੰ ਇਸਲਾਮ ਦੀ ਸਹੀ ਰਾਹ ਦਿਖਾਉਣ ਲਈ ਆਸਾਨ ਅਤੇ ਉਹਨਾਂ ਦੇ ਜ਼ਬਾਨ ਦੇ ਵਿੱਚ ਗੱਲਾਂ ਸਮਝਾਈਆ। ਤੁਸੀਂ ਇਹ ਸਾਰਾ ਦੇਖੋਗੇ ਕਿ ਜੋ ਹੁਣ ਮੈਂ ਇਹਦੇ 'ਚ ਡਿਸਕਸ ਕਰਦਾ ਜਾ ਰਿਹਾ ਵਾਂ ਇਹ ਸਾਰਾ ਉਹ ਆ ਜਿਹੜਾ ਮੈਂ ਤੁਹਾਨੂੰ ਪਹਿਲੇ ਦੱਸ ਚੁੱਕਿਆ ਹੋਇਆ। ਯਾਨੀ ਉਹ ਤੁਹਾਡੀ ਬੇਸ ਆ ਅਤੇ ਜਿਹੜਾ ਸਵਾਲ ਪੁੱਛਿਆ ਜਾਏਗਾ ਤੁਹਾਨੂੰ ਇਹ ਖੂਬੀਆਂ ਹੀ ਪੁੱਛੀਆਂ ਜਾਏਗੀਆਂ। ਲਿਹਾਜ਼ਾ ਤੁਹਾਨੂੰ ਅਗਰ ਉਹਦੀ ਬੇਸ ਆਉਂਦੀ ਹੋਊਗੀ ਤਾਂ ਤੁਸੀਂ ਇਹ ਸਵਾਲ ਨੂੰ ਚੰਗੀ ਤਰ੍ਹਾਂ ਅਟੈਂਪਟ ਕਰ ਸਕਦੇ ਆ। ਹੁਣ ਆਪਾਂ ਇਹਨਾਂ ਦੇ ਵਾਜ਼ ਦੀ ਜਿਹੜੀ ਦੂਜੀ ਖੂਬੀ ਆ ਉਹਨੂੰ ਡਿਸਕਸ ਕਰਾਂਗੇ। ਇਹਨਾਂ ਦਾ ਜਿਹੜਾ ਅੰਦਾਜ਼ੇ ਤਖਾਤੁਬ ਸੀ, ਯਾਨੀ ਇਹ ਕਿੱਦਾਂ ਮੁਖਾਤਬ ਕਰਦੇ ਸੀ, ਇਹ ਮੁਖਾਤਬ ਕਰਦੇ ਸੀ ਕਿ ਜਿੱਦਾਂ ਇਹ ਕਿਸੇ ਦੇ ਨਾਲ ਕੋਈ ਖਿਤਾਬ ਕਰਨ ਦੇ ਆ। ਯਾਨੀ ਇੱਦਾਂ ਇਹ ਕਹਿੰਦੇ ਸੀਗੇ ਬਾਬਾ ਸਾਈਂ ਫਰਮਾਉਂਦਾ ਹੈ, ਬਾਬਾ ਸਾਈਂ
ਫਰਮਾਂਦਾ ਏ ਯਾਨੀ ਜਿੱਦਾਂ ਕਿਸੇ ਨੂੰ ਖਿਤਾਬ ਕਰਨ ਦੇ ਨੇ ਜਾਂ ਇਹ ਕਹਿੰਦਾ ਸੀਗਾ ਕਿ ਜਿਵੇਂ ਸਾਈਂ ਲੋਕੋ ਸਾਈਂ ਲੋਕੋ ਸੁਣੋ ਸਗੜੇ ਬਾਲੋ ਸੁਣੋ ਸਗੜੇ ਬਾਲੋ ਯਾਨੀ ਇਹਨਾਂ ਦੇ ਜਦੋਂ ਤੁਸੀਂ ਵਾਦ ਪੜ੍ਹਦੇ ਆ ਤੇ ਤੁਸੀਂ ਇਹ ਦੇਖੋਗੇ ਕਿ ਇਹਨਾਂ ਦਾ ਖਿਤਾਬ ਜਿਹੜਾ ਵਾ ਇੱਦਾਂ ਵਾ ਕਿ ਜਿੱਦਾਂ ਢੇਰ ਸਾਰੇ ਲੋਕਾਂ ਨੂੰ ਇਹ ਖਿਤਾਬ ਕਰਨ ਦੇ ਨੇ ਤੇ ਇਹ ਕਿਤੇ ਇੱਕ ਅੱਧੀ ਮਹਿਫਲ ਦੇ ਉੱਤੇ ਜਾਂ ਮੁਖਤਲਿਫ ਮਹਿਫਲਾਂ ਦੇ ਉੱਤੇ ਵਾਦ ਬੋਲੇ ਗਏ ਨੇ। ਹੁਣ ਇਹਨਾਂ ਦਾ ਜਿਹੜਾ ਖਿਤਾਬ ਦਾ ਤੀਸਰਾ ਜਿਹੜਾ ਪਹਿਲੂ ਆ ਇਹਨਾਂ ਦੀ ਜਿਹੜੀਆਂ ਖੂਬੀਆਂ ਵਾ ਯਾਨੀ ਇਹਨਾਂ ਦਾ ਜਿਹੜਾ ਮੁਖਾਤਬ ਤਬਕਾ ਵਾ ਉਹ ਕਿਹੜਾ ਸੀ। ਇਹਨਾਂ ਦੇ ਵਾਅਦਾ ਤੋਂ ਪਤਾ ਲੱਗਦਾ ਵਾ ਇਹਨਾਂ ਦਾ ਜਿਹੜਾ ਮੁਖਾਤਬ ਤਬਕਾ ਸੀਗਾ ਉਹ ਇੱਕ ਤਾਂ ਨਵਾਂ ਨਵਾਂ ਮੁਸਲਮਾਨ ਹੋਇਆ ਸੀ ਅਤੇ ਨਾਲੇ ਕੁਝ ਉਹਦੇ ਅੰਦਰ ਗੈਰ ਮੁਸਲਿਮ ਵੀ ਇਸਲਾਮ ਨੂੰ ਜਾਣਨ ਆਉਂਦੇ ਸੀ ਅਤੇ ਉਹ ਮੁਸਲਮਾਨ ਵੀ ਸੀ ਜਿਹਨਾਂ ਜਿਹੜੇ ਕਿ ਉੱਥੇ ਦੀ ਮਾਸ਼ਰਤੀ ਬੁਰਾਈਆਂ ਦੇ ਅੰਦਰ ਜਕੜੇ ਜਾ ਚੁੱਕੇ ਸੀ ਕਿਉਂਕਿ ਅਕਬਰ ਅਤੇ ਜਹਾਂਗੀਰ ਦੇ ਜ਼ਮਾਨੇ ਅੰਦਰ ਮਾਸ਼ਰਤੀ ਬੁਰਾਈਆਂ ਬਹੁਤ ਜ਼ਿਆਦਾ ਫੈਲ ਗਈਆਂ ਸੀ, ਖਸੂਸਨ ਅਕਬਰ ਦੇ ਜ਼ਮਾਨੇ ਅੰਦਰ ਅਤੇ ਨਵਾਂ ਇਸਲਾਮ ਵੀ ਬਣ ਚੁੱਕਿਆ ਸੀ ਜਾਂ ਨਵਾਂ ਮਜ਼ਹਬ ਵੀ ਬਣ ਚੁੱਕਿਆ ਸੀਗਾ ਅਤੇ ਲੋਕਾਂ ਨੂੰ ਸਮਝ ਨਹੀਂ ਆ ਰਹੀ ਸੀ ਕਿ ਅਸੀਂ ਕਿਹੜੇ ਰਸਤੇ ਉੱਤੇ ਚੱਲੀਏ। ਆਹ ਤੁਸੀਂ ਦੇਖ ਰਹੇ ਹਾਂ ਕਿ ਆਪਾਂ ਜੋ ਡਿਸਕਸ ਕਰ ਰਹੇ ਹਾਂ ਉਹ ਸਾਰਾ ਉਸ ਬੇਸ 'ਤੇ ਹੀ ਮੁਨਹਸਰ ਆ ਜਿਹੜਾ ਆਪਾਂ ਪਿੱਛੇ ਗੱਲ ਕਰ ਚੁੱਕੇ ਹਾਂ। ਇਹਨਾਂ ਦੇ ਆਵਾਜ਼ ਦੀ ਜਿਹੜੀ ਇੱਕ ਹੋਰ ਖੂਬੀ ਸੀ ਉਹ ਇਹ ਸੀ ਕਿ ਸਾਦਾ ਜ਼ਬਾਨ ਸੀ, ਯਾਨੀ ਕੋਈ ਅੱਜ ਦੇ ਮੌਲਵੀ ਵਾਂਗੂ ਵੱਧ ਵੱਧ ਕੇ ਗੱਲ ਨਹੀਂ ਕਰਦੇ ਸੀ ਬਲਕਿ ਸਾਦਾ ਜ਼ਬਾਨ ਵਿੱਚ ਕਹਿੰਦੇ ਸੀਗੇ ਕਿ ਅੱਲਾ ਦਾ ਹੁਕਮ ਮੰਨੋ, ਹੁਕਮ ਮੰਨੋ ਅਤੇ ਸਿੱਧੇ ਰਸਤੇ 'ਤੇ ਆਓ ਅਤੇ ਇਖਲਾਕੀ ਅਤੇ ਸਮਾਜੀ ਜਿਹੜੀਆਂ ਤੁਹਾਡੇ ਅੰਦਰ ਬੁਰਾਈਆਂ ਹੈਗੀਆਂ ਵਾ ਉਹਨਾਂ ਨੂੰ ਛੱਡ ਦਿਓ, ਯਾਨੀ ਸਾਦਾ ਸਾਦਾ ਸਾਫ ਸਾਫ ਜ਼ਬਾਨ ਵਿੱਚ ਸਮਝਾਉਂਦੇ ਸੀ। ਆਪਾਂ ਜੋ ਪਿੱਛੇ ਡਿਸਕਸ ਕੀਤਾ ਵਾ ਤੁਸੀਂ ਉਹਦੇ ਅੰਦਰੋਂ ਕੁਝ ਹੋਰ ਵੀ ਇਹਦੇ 'ਚ ਲਿਖਣਾ ਚਾਹੁੰਦੇ ਆ ਤਾਂ ਲਿਖ ਸਕਦੇ ਹਾਂ, ਜਾਂ ਕੁਝ ਹੋਰ ਖੂਬੀਆਂ ਵੀ ਤੁਹਾਡੇ ਦੇਣ ਚਾਹੁੰਦੀ ਆ ਤਾਂ ਤੁਸੀਂ ਉਹ ਵੀ ਬਣਾ ਸਕਦੇ ਹਾਂ ਕਿ ਇਹਨਾਂ ਦੇ ਵਾਅਦਾ 'ਚੋਂ ਕਿਹੜੀਆਂ ਕਿਹੜੀਆਂ ਖੂਬੀਆਂ ਨਿਕਲ ਸਕਦੀਆਂ। ਹੋਰ ਇਹਨਾਂ ਦਾ ਜਿਹੜਾ ਗੱਲ ਕਰਨ ਦਾ ਅੰਦਾਜ਼ ਸੀ ਉਹ ਇਸਤਦਲਾਲੀਅਤ ਵੀ ਰੱਖਦਾ ਸੀ। ਇਸਤਦਲਾਲੀਅਤ ਮਤਲਬ ਯਾਨੀ ਕੋਈ ਰੈਫਰੈਂਸ ਦੇ ਨਾਲ ਗੱਲ ਕਰਨਾ। ਇਹ ਰੈਫਰੈਂਸ ਕਿਹਦੇ ਉੱਤੋਂ ਲੈਂਦੇ ਸੀ? ਇਹ ਕੁਰਾਨ ਦੇ ਕੁਝ ਵਾਕਿਆ ਤੋਂ ਲੈਂਦੇ ਸੀ। ਜਿੱਦਾਂ ਇਹਨਾਂ ਨੇ ਪਹਿਲੇ ਵਾਰ ਦੇ ਅੰਦਰ ਮੂਸਾ ਅਤੇ ਫਰਾਉਨ ਦਾ ਵਾਕਿਆ ਨੂੰ ਲਿਆ ਅਤੇ ਇਹਨਾਂ ਨੇ ਜਿਹੜੇ ਤੀਜੇ ਵਾਰ ਦੇ ਅੰਦਰ ਚੌਥੇ ਵਾਰ ਦੇ ਅੰਦਰ ਇਹਨਾਂ ਨੇ ਜਿਹਨੂੰ ਲਿਆ ਉਹ ਸਾਲਿਆ ਅਲੈਹ ਸਲਾਮ ਦੀ ਨਾ ਫਰਮਾਨੀ ਕਰਕੇ ਉਹਦੀ ਊਠਣੀ ਨੂੰ ਜਦੋਂ ਜ਼ਬਾਹ ਕੀਤਾ ਗਿਆ ਅਤੇ ਉਹਨਾਂ ਦੀ ਕੌਮ ਨਾਲ ਕੀ ਹੋਇਆ। ਯਾਨੀ ਇਹ ਕੁਰਾਨੀ ਵਾਕਿਆਤ ਨੂੰ ਵੀ ਬਿਆਨ ਕਰਦੇ ਸੀ ਆਪਣੇ ਵਾਅਦਾ ਦੇ ਅੰਦਰ। ਉਹ ਤੋਂ ਬਾਅਦ ਇਹਨਾਂ ਦੇ ਜਿਹੜੇ ਆਵਾਜ਼ ਦੀ ਇੱਕ ਹੋਰ ਖੂਬੀ ਹੈ ਉਹ ਇਹ ਆ ਕਿ ਇਹਨਾਂ ਦਾ ਜਿਹੜਾ ਆਵਾਜ਼ ਸੀ ਉਹ ਖਿਤਾਬੀ ਨਸਰ ਵਿੱਚ ਸੀ, ਖਿਤਾਬੀ ਨਸਰ ਵਿੱਚ ਸੀ। ਯਾਨੀ ਇੱਦਾਂ ਕਹਿੰਦੇ ਸੀ ਕਿ ਸੁਣੋ ਸਗੜੇ ਬਾਲੋ ਯਾਨੀ ਮੇਰੀ ਗੱਲ ਨੂੰ ਸੁਣੋ ਅਤੇ ਸੁਣੋ ਨੋਸ਼ਾ ਦਰਵੇਸ਼ ਦੀ ਗੱਲ, ਸੁਣੋ ਨੋਸ਼ਾ ਦਰਵੇਸ਼ ਦੀ ਗੱਲ। ਅਤੇ ਇਹਨਾਂ ਦੇ ਜਿਹੜੇ ਹੈਗੇ ਆ ਖਿਤਾਬੀ ਨਸਰ ਵਿੱਚ ਬਿਆਨ ਕਰਦੇ ਸੀ ਜਿੱਦਾਂ ਢੇਰ ਸਾਰੇ ਲੋਕਾਂ ਨੂੰ ਬਿਆਨ ਕਰ ਰਹੇ ਨੇ, ਲੇਕਿਨ ਇਹ ਕਦੀ ਕਦੀ ਸ਼ਾਇਰਾਨਾ ਰੰਗ ਤੋਂ ਵੀ ਇਸਤੇਮਾਲ ਕਰ ਲੈਂਦੇ ਸੀ। ਜਿੱਦਾਂ ਕਿ ਇਹ ਨਵੇਂ ਨਵੇਂ ਮੁਸਲਮਾਨ ਹੋਏ ਹਿੰਦੂਆਂ ਨੂੰ ਕਹਿੰਦੇ ਨੇ ਕਿ ਜ਼ਾਤ ਪਾਤ ਹਿੰਦੂਆਨੀਆਂ ਅਸੀਂ ਇੱਕੋ ਜੇ ਭਰਾਓ, ਨੋਸ਼ਾ ਅਸੀਂ ਨਾ ਜਾਣਦੇ ਕੌਣ ਰਾਜਾ ਕੌਣ ਰਾਓ। ਯਾਨੀ ਉਹਨਾਂ ਨੂੰ ਕਹਿੰਦੇ ਆ ਕਿ ਜਿਹੜਾ ਜ਼ਾਤ ਪਾਤ ਦਾ ਨਿਜ਼ਾਮ ਆ ਇਹ ਹਿੰਦੂਆਂ ਵਿੱਚ ਆ, ਮੁਸਲਮਾਨਾਂ ਦੇ ਵਿੱਚ ਕੋਈ ਜ਼ਾਤ ਪਾਤ ਨਹੀਂ, ਕੋਈ ਉਚਲੀ ਜਾਂ ਨਿਚਲੀ ਜ਼ਾਤ ਵਾਲਾ ਨਹੀਂ। ਇੱਥੇ ਸਿਰਫ ਸਭਨਾਂ ਉੱਤੇ ਉਹ ਆ ਜਿਹਦੇ ਕੋਲ ਤਕਵਾ ਜ਼ਿਆਦਾ ਵਾ। ਅਗਰ ਤੁਸੀਂ CSS ਜਾਂ PMS ਦੇ ਪੰਜਾਬੀ ਦੇ ਲੈਕਚਰ ਲੈਣਾ ਚਾਹੁੰਦੇ ਆ ਤਾਂ ਤੁਸੀਂ ਸਕੋਲਰ ਅਕੈਡਮੀ ਨੂੰ ਵਿਜ਼ਿਟ ਕਰੋ, ਉੱਥੇ ਤੁਹਾਨੂੰ ਮੁਕੰਮਲ ਪਲੇਲਿਸਟ ਮਿਲ ਜਾਊਗੀ। ਲਿਹਾਜ਼ਾ ਆਪਣਾ ਖਿਆਲ ਰੱਖੋ ਅਤੇ ਤੁਹਾਨੂੰ ਇਹ ਲੈਕਚਰ ਕਿੱਦਾਂ ਦਾ ਲੱਗਾ ਸਾਨੂੰ ਆਪਣੀਆਂ ਰਾਹ ਤੋਂ ਆਗਾਹ ਕਰੋ। ਸ਼ੁਕਰੀਆ। अगर आप किसी भी मुकाबला जाति इम्तिहान CSS PMS PPSC के लिए परेशान हैं तो परेशानी छोड़ गए और स्कॉलर अकेडमी को सब्सक्राइब कीजिए और मुस्तकबिल को बेहतर बनाइए।